ਬਸ ਇਹ ਲੋਕਾਂ ਦੇ ਨਾਲ ਤਾਲਮੇਲ ਵਧਾ ਕੇ ਕੀ ਮੁਸ਼ਕਿਲਾਂ ਹੈਗੀਆਂ ਕਿਵੇਂ ਚੱਲ ਰਹੇ ਨੇ। 5 ਮਹੀਨੇ 'ਚ ਚੋਣਾਂ ਹੋਣਗੀਆਂ ਅਤੇ ਜ਼ਮੀਨੀ ਹਕੀਕਤ ਕੀ ਹੈ, ਲੋਕਾਂ ਦਾ ਕੀ ਤਕਲੀਫਾਂ ਹੈਗੀਆਂ, ਕੀ ਕਾਰਗੁਜ਼ਾਰੀ ਹੈਗੀ, ਉਸ ਕਰਕੇ ਔਰ ਜਿਹੜੀ ਰੂਟੀਨ 'ਚ ਜਿਹੜੀ ਹੁੰਦੀਆਂ ਨੇ। ਮਾਨਸਾ ਜ਼ਿਲ੍ਹੇ ਦੀ ਮੀਟਿੰਗ ਸੀਗੀਆਂ ਭਾਈ, ਕਾਂਗਰਸ ਦੀ ਆਪਸੀ ਲੜਾਈ ਚੱਲਦੀ ਹੈ, ਕੈਪਟਨ ਅਮਰਿੰਦਰ ਸੋਨੀਆ ਕੋਲ ਗਏ ਆ ਦਰਬਾਰ 'ਚ, ਕੀ ਕਹਿਣਾ ਚਾਹੋਗੇ? देखो कांग्रेस का तो आ हाल होया पाया है कि 4.5 साल इन्हों की कारगुजारी इन्नी माड़ी रही है कि सरकार का तो जोड़ा भट्ठा जिमें बिजली का भट्ठा बैठ गया, सरकार का भट्ठा यूँ बैठा कि लोग तो जोड़े कह रहे कारगुजारी माड़ी है, हूँ कांग्रेस ही खुद गुत्तोगुत्ती हुई हुए ने कि इन्नी माड़ी कारगुजारी, इनू लाओ तो इनू बिठाओ। तो कैप्टन साहब ने पंजाब नू छड़ के, लोगों नू छड़ के सारे जने दिल्ली बैठे हुए ने आपकी कुर्सी बचाने वास्ते। तो कुर्सी च बनन का एक ही कारण हैगा कि पिछले 5 महीने से जिमें 4.5 साल लुटिया है, हूँ जिथे हाथ लगता है, जो हाथ लगता है 300-400 फुट तुम नहर ही तो पट दो रेता, तो ब्रिज ही उस हालत से लियाओ कि ब्रिज ही बह सकता है, तो पूरे पंजाब से पानी। तो इस हालत इन्हों की करप्शन का ये लैवल तक पहुँच गए हैं कि बस लुटो, पैसे कमाओ। तो लोगों तो अपने हाल से आप देखा, भावें कोविड होए, भावें रेता होए, भावें नजायज शराब होए या बिजली होए, तुसी देखा है कि पंजाब का किस हाल से पंजाब चल रहा है। बीबी जी बिजली की गल की है, नवजोत सिद्धू ने एक ट्वीट किया कि बादलों के कारण अज जो बादलों ने कंडे बीजे से पंजाब भुगत चुक रहा है उन्होंने कंडे बिजली के कारण। तो बादलों के कारण जो भुगत रहा है, तो फिर बादलों के समय से 24 घंटे बिजली घरां 'च, 8 घंटे बिजली खेतों 'च बिना एक कट दे 10 साल बादल किवें देंदे रहे जे कंडे वो बीजे सी। जिन्हां ने बिजली वधाई आमो आम कीती, अज जिन्हां ने बिजली दे कट लाते अज उन्हां नूं दोषी फिर। दूजी गल, जे इल्ज़ाम जिहड़े ला रहे ने ते इन्हां नूं तां पावर मिनिस्ट्री कैप्टन साहब दे रहे सीगे, जे असीं कुछ माड़ा कीता सी फिर आके सुधार क्यों नहीं कीता। हकीकत आ हैगी कि बादल सरकार ने जिथे 50 साल से 6000 मेगावाट बिजली की पैदावार पंजाब से सी, जेड़े अज के हालात ने इस तो वध कट 2007 से लगते सी, ते असी लोगों नू वादा किया सी कि तुसी बादल सरकार बनाओ असी बिजली आमो आम कर दांगे। ते आनसार 2 साल मेहनत की, उस मेहनत के सदका 6000 मेगावाट वाले सूबे नू 13000 मेगावाट बिजली की पैदावार वधाई, ते लोकां दे जनरेटर ते इनवर्टर सारे खत्म कर दिते, बिजली दे कट खत्म कर दिते। ते इस कांग्रेस की सरकार ने पिछले 4.5 सालां चे 1 मेगावाट ऐड की करना है, जिहड़े चलदे चलाए बिजली दे थर्मल प्लांट से भावें बठिंडे दे सीगे, भावें तलवंडी साबो दे, राजपुरे दे, सारे बंद करते। हकीकत आ कि बिजली पैदा की करनी, बिजली पैदावार ही घटा दिती जिहदे करके अज कट लग रहे ने। ते बिजली दे जिहड़े कीमत है, असी 5 रुपए देंदे सी, इन्हां ने 10 रुपए तां ही पहुँचाता, नाले बिजली भी गई नाले रेट भी वधाते, ये देन हैगी। ते हुण सियासीकरण करके लोकां दा ध्यान भटकाउण वास्ते ये सारी गल्लां कीतियां जा रहियां ने। बीबी जी केंद्र सरकार वल्लों लगातार पेट्रोल डीजल दीआं ते रसोई गैस दीआं कीमतां दे विच वाधा कीता जा रिहा ते लोकां ने जिहड़ा बिल्कुल सही गल है। ये भावें भाजपा की सरकार होए भावें कांग्रेस की सरकार होए, इन्हां नूं लोकां नाल कोई मतलब नहीं है। ये जुमलियां की सरकार है ते झूठी सौआं की सरकार हैगी। अज जिथे केंद्र की सरकार ने 100 रुपए डीजल ताईं रेट पहुँचा दिते ने, पेट्रोल डीजल दे रेट 100 रुपए ताईं पहुँचे हुए ने, इन्ने रेट कदे इतिहास च नहीं वधे। उत्थे कांग्रेस की सरकार ने जिथे एक पासे बिजली गुल करती, बंदा जनरेटर तक नहीं चला सकता क्योंकि अज पेट्रोल डीजल इन्ना महंगा है। तो सब तो वध टैक्स जे किसी सूबे विच लग रहा है पेट्रोल डीजल से, वह पंजाब सरकार लगा रही है। जे माड़ी मोटी भी शर्म दोनों सरकारां च होंदी, कैप्टन साहब कहिंदे मैं बिजली नहीं दे सक रहा, मैं 10 रुपए पेट्रोल डीजल की कीमत ही मैं घटा दिंदा ताकि तुसी आपका जनरेटर चला सको। जे भाजपा सरकार से माड़ी मोटी शर्म आती तो वह भी इस जिथे हर चीज़ की महंगाई बढ़ गई, खाण पीन की चीज़ा जिदी गल करो अज महंगाई आसमान छू रही है। आम गरीब बंदा अपना टाइम पास भी नहीं कर सक रहा, भुखे लोग मर रहे ने। जे माड़ी मोटी शर्म होंगी 5-7 रुपए वह घटा देंगे, 10 रुपए कैप्टन, 20 रुपए जो घट जाती कीमत, तो अज देश के ते पंजाब के हालात बिल्कुल फर्क होंगे, तो लोगों का बोझ घटिया होंगे। लेकिन ये दोनों बेशर्मा सरकार ने कल झूठ मारना है तो सत्ता में आना है, तो सत्ता में आके
ਲੋਕਾਂ ਦੀ ਤਕਲੀਫਾਂ ਭੁੱਲ ਜਾਂਦੀਆਂ ਨੇ। ਤੁਹਾਡੀ ਸਰਕਾਰ ਨੇ ਗ੍ਰਾਂਟ ਦਿੱਤੀ ਹੈ ਤੁਸੀਂ ਮੈਮ, ਤੁਹਾਡੀ ਸਰਕਾਰ ਨੇ ਕਿਸਾਨਾਂ ਵਾਸਤੇ ਇੰਨਾ ਕੁਝ ਕੀਤਾ, ਅਗਰ ਤੁਹਾਡੀ ਸਰਕਾਰ 2022 ਦੇ ਵਿੱਚ ਆਈ ਕਿ ਤੁਸੀਂ ਬਿੱਲ ਰੱਦ ਕਰਵਾਉਂਗੇ ਜਾਂ ਨਹੀਂ? ਕਿਹੜੇ ਬਿੱਲ? ਜਿਹੜੇ ਬਿੱਲ ਕਿਸਾਨਾਂ ਦੇ ਬਿੱਲ, ਜਿਸ ਕਿਸਾਨਾਂ ਦੇ ਬਿੱਲ ਨੂੰ ਰੱਦ ਕਰਾਉਣ ਵਾਸਤੇ ਜਿੱਥੇ ਮੇਰੀ ਸੁਣੀ ਨਹੀਂ ਗਏ, ਉਸ ਕੁਰਸੀ ਨੂੰ ਲੱਤ ਮਾਰਿਆ, 35 ਸਾਲ ਦੇ ਪੁਰਾਣੇ ਰਿਸ਼ਤੇ ਨੂੰ ਤੋੜਤਾ, ਅਤੇ ਮੈਂ ਆਹ ਵੀ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਜੇ ਅੱਜ ਬਾਦਲ ਸਾਹਿਬ ਦੀ ਸਰਕਾਰ ਹੁੰਦੀ ਕੈਪਟਨ ਦੀ ਥਾਂ, ਤਾਂ ਪਹਿਲੀ ਗੱਲ ਇਹ ਬਿੱਲ ਆਉਣੇ ਹੀ ਨਹੀਂ ਸੀਗੇ। ਕੈਪਟਨ ਸਾਹਿਬ ਉਸ ਕਮੇਟੀ ਦੇ ਮੈਂਬਰ 2019 'ਚ ਬਣੇ ਬੈਠੇ ਸੀ ਜਦ ਇਹ ਬਿੱਲਾਂ ਦੀ ਗੱਲ ਚਰਚਾ ਚੱਲ ਰਹੀ ਸੀਗੀ। ਉਹਨਾਂ ਨੇ ਨਾ ਤਾਂ ਪੈਰਵਾਈ ਕੀਤੀ, ਜਦ ਬਿੱਲ ਆਇਆ ਤਾਂ ਵੀ ਪੈਰਵਾਈ ਨਹੀਂ ਕੀਤੀ। ਇਹਨਾਂ ਦੇ ਬੰਦੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਕਾਂਗਰਸ ਪਾਰਟੀ ਨੇ ਵੋਟ, ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਸਾਰੇ ਵਾਕਆਊਟ ਕਰ ਗਏ ਸੀ ਜਦ ਵੋਟ ਪਈ ਸੀ। ਸੁਖਬੀਰ ਜੀ ਤਾਂ ਮੈਂ ਬੈਠ ਕੇ ਅਸਤੀਫਾ ਦੇ ਕੇ ਉਸ ਖਿਲਾਫ ਵੋਟ ਪਾ ਕੇ ਆਏ ਸੀਗੇ, ਨਾ ਤਾਂ ਪੈਰਵਾਈ ਕੀਤੀ। ਅਤੇ ਹੁਣ 8 ਮਹੀਨੇ ਤੋਂ 500 ਕਿਸਾਨ ਮਰ ਗਏ ਨੇ। ਕਿੰਨੀ ਵਾਰੀ ਕੈਪਟਨ ਸਾਹਿਬ ਦਿੱਲੀ ਜਾ ਕੇ ਇਹਨਾਂ ਬਿੱਲਾਂ ਦੀ ਚਰਚਾ ਕਰਕੇ ਆਏ ਨੇ? ਕਿੰਨੀ ਵਾਰੀ ਉੱਥੇ ਕਿਸਾਨਾਂ ਨੂੰ ਮਿਲ ਕੇ ਆਏ ਨੇ? ਕੀ ਕਿਸਾਨਾਂ ਦੇ ਨਾਲ ਕੀ ਖੜੇ ਨੇ? ਜਿਹੜੇ ਕਿਸਾਨ ਸ਼ਹੀਦ ਹੋ ਗਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀ ਨੌਕਰੀ ਦੇਣ ਦੀ ਗੱਲ, ਤਾਂ 10 ਲੱਖ ਰੁਪਇਆ ਦੇਣ ਦੀ ਗੱਲ ਕਰੇ, ਕਿੰਨੇ ਪਰਿਵਾਰਾਂ ਨੂੰ ਮਿਲਿਆ ਨੇ? ਇਹ ਇਕੱਲੇ ਡਰਾਮੇ ਕਰਦੇ ਨੇ, ਝੂਠ ਮਾਰਦੇ ਨੇ, ਗੁੰਮਰਾਹ ਕਰਦੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਜੇ ਸਰਕਾਰ ਆਉਂਦੀ, ਬਾਦਲ ਸਾਹਿਬ ਨੇ 6 ਮਹੀਨੇ ਤੇ ਕੀ 6 ਹਫ਼ਤੇ ਨਹੀਂ ਟੱਪਣ ਦੇਣੇ ਸੀ? ਇਹ ਬਿੱਲ ਸਭ ਤੋਂ ਪਹਿਲੇ ਆਉਂਦਾ ਹੀ ਨਹੀਂ, ਅਤੇ ਆਉਂਦਾ ਵੀ ਤਾਂ 6 ਦਿਨਾਂ ਦੇ ਅੰਦਰ ਇਹਨਾਂ ਨੇ ਵਾਪਸ ਕਰਾਉਣੇ ਸੀਗੇ। ਲੇਕਿਨ ਅਫਸੋਸ ਕਿ ਇਹੋ ਜਿਹੇ ਲੋਕਾਂ ਨੂੰ ਤਾਂ ਪਾਸੇ ਕੀਤਾ ਹੋਇਆ, ਅਤੇ ਜਿਹੜਾ ਕੰਮ ਕਾਜ ਚੱਲ ਰਿਹਾ ਉਹ ਤੁਹਾਡੇ ਸਾਹਮਣੇ ਹੈ। ਜ਼ਿਲ੍ਹਾ ਪ੍ਰਸ਼ਾਸਨ ਨੂੰ ਕੀ ਗ੍ਰਾਂਟ ਦਿੱਤੀ ਹੈ, ਕੀ ਕਹਿਣਾ ਚਾਹੋ? ਸੋ ਇੱਥੇ ਜਿਵੇਂ ਆਪਾਂ ਦੇਖਿਆ ਕਿ ਪੰਜਾਬ 'ਚ ਜਦ ਕੋਰੋਨਾ ਹੋਇਆ ਸਭ ਤੋਂ ਵੱਧ ਮੌਤਾਂ ਹੋਈਆਂ, ਅਤੇ ਇਸ ਬੇਸ਼ਰਮ ਸਰਕਾਰ ਨੇ ਇਹਨਾਂ ਮੌਤਾਂ ਨੂੰ ਰੋਕਣ ਵਾਸਤੇ ਜਿਹੜਾ ਇੱਕੋ ਇੱਕ ਤਰੀਕਾ ਕਿ ਵੈਕਸੀਨ ਦੇ ਨਾਲ ਲੋਕਾਂ ਦੀ ਜਾਨਾਂ ਬਚ ਸਕਦੀਆਂ। ਆਪਾਂ ਸਾਰਿਆਂ ਨੇ ਦੇਖਿਆ ਕਿ ਲੋਕਾਂ ਦੀ ਵੈਕਸੀਨਾਂ ਨੂੰ ਪ੍ਰਾਈਵੇਟ ਹਸਪਤਾਲਾਂ 'ਚ ਵੇਚ ਕੇ ਪੈਸੇ ਬਟੋਰਨ ਦਾ ਕੰਮ ਮੰਤਰੀ ਨੇ ਤਾਂ ਸਰਕਾਰ ਨੇ ਕੀਤਾ, ਅਤੇ ਕੈਪਟਨ ਸਾਹਿਬ ਨੇ ਕਲੀਨ ਚਿੱਟ ਦੇ ਕੇ ਕੋਈ ਉੱਥੇ ਕੁਛ ਨਹੀਂ ਕੀਤਾ। ਜਿਹਦੇ ਕਰਕੇ ਮੈਂ ਪ੍ਰਸ਼ਾਸਨ ਨੂੰ ਕਿਹਾ ਕਿ ਹੁਣ ਸਾਰੇ ਜਣੇ ਚਰਚਾ 3ਜੀ ਵੇਵ ਦੀ ਕਰ ਰਹੇ ਨੇ ਕਿ ਕਰੋਨਾ ਦੇ 3ਜੀ ਵੇਵ 'ਚ ਬੱਚਿਆਂ ਦੇ ਉੱਤੇ ਬਹੁਤ ਅਸਰ ਪਊਗਾ, ਅਤੇ ਸਾਡੀ ਕੀ ਤਿਆਰੀ, ਕਿਉਂਕਿ ਇੱਥੇ ਜੱਚਾ ਬੱਚਾ ਹਸਪਤਾਲ ਆਪ ਮੈਂ ਬਣਵਾ ਕੇ ਇੱਥੇ ਗਈ ਸੀ, ਸਾਡੀ ਸਰਕਾਰ ਨੇ ਬਣਾਈ ਸੀਗੀ, ਤਾਂ ਕਿ ਜਿਹੜੀ ਚੀਜ਼ ਦੀ ਘਾਟ ਕਮੀ ਪੂਰੇ ਜ਼ਿਲ੍ਹੇ 'ਚ ਸੀ, ਆਪਾਂ ਬਹੁਤ ਵਧੀਆ ਹਸਪਤਾਲ ਬਣਾਇਆ ਸੀ, ਉਹਨੂੰ ਆਪਾਂ ਕੀ ਕੁਛ ਕਰ ਸਕਦੇ ਹਾਂ। ਸੋ ਸਭ ਤੋਂ ਪਹਿਲੇ ਆਕਸੀਜਨ ਦੀ ਘਾਟ ਕਮੀ ਵਾਸਤੇ ਜਿਹੜੀ PSA ਪਲਾਂਟ ਵਾਸਤੇ 1.5 ਕਰੋੜ ਰੁਪਇਆ ਦਿੱਤਾ, ਉਹ ਪੈਸੇ ਹੁਣ ਕੇਂਦਰ ਤੋਂ ਆ ਗਏ ਨੇ, ਜਿਹਦੇ ਕਰਕੇ ਮੈਂ ਕਿਹਾ ਕਿ ਹੁਣ ਜਿਹੜਾ ਜੱਚਾ ਬੱਚਾ ਹੋਸਪਿਟਲ ਹੈ ਉਹਦੇ ਵਿੱਚ ਬੱਚਿਆਂ ਦੇ ਵਿੱਚ ਜੇ ਉਹਨਾਂ ਨੂੰ ਕਰੋਨਾ ਹੋਏ, ਕਿਉਂਕਿ ਉਹਨਾਂ ਦੀ ਮਸ਼ੀਨਾਂ ਅੱਡ ਹੁੰਦੀਆਂ ਨੇ, ਸਾਈਜ਼ ਛੋਟਾ ਹੁੰਦਾ ਹੈ, ਹਰ ਤਰ੍ਹਾਂ ਦਾ ਵੈਂਟੀਲੇਟਰ ਵੀ ਅੱਡ ਹੁੰਦਾ ਹੈ, ਸਭ ਕੁਝ ਅੱਡ ਹੁੰਦਾ ਹੈ, ਉਸ ਹਸਪਤਾਲ ਨੂੰ ਆਪਾਂ ਕਿਵੇਂ ਤਿਆਰ ਕਰ ਸਕਦੇ ਤਾਂ ਕਿ ਕਿਸੇ ਮਾਂ ਦਾ ਬੱਚਾ ਇਲਾਜ ਜਾਂ ਆਕਸੀਜਨ ਜਾਂ ਮਸ਼ੀਨ ਦੇ ਕਾਰਨ ਕਿਸੇ ਬੱਚੇ ਦੀ ਮੌਤ ਨਾ ਹੋਏ ਇਸ ਕਰੋਨਾ ਦੀ ਬਿਮਾਰੀ। ਜਿਹਦੇ ਕਰਕੇ ADC ਸਾਹਿਬ ਨੇ ਪੂਰੀ ਲਿਸਟ ਬਣਾ ਕੇ ਲੈ ਕੇ ਕਿ ਕਿਹੜੀ ਇਕੁਇਪਮੈਂਟ ਦੀ ਲੋੜ ਹੈ, ਉਹਦੇ ਵਾਸਤੇ ਤਕਰੀਬਨ 50 ਲੱਖ ਦੀ ਗ੍ਰਾਂਟ ਦੀ ਲੋੜ ਹੈ, ਜਿਹੜੀ ਮੈਂ ਉਹਨਾਂ ਨੂੰ ਦੇ ਰਹੀ ਹਾਂ। ਕਿਹਨਾਂ ਦੇ ਉੱਤੇ? ਬੜੀ ਸ਼ਰਮ ਦੀ ਗੱਲ ਹੈ ਕਿ ਇਹ ਸਰਕਾਰ ਜਿਨ੍ਹਾਂ ਨੇ ਘਰ ਘਰ ਨੌਕਰੀ ਦਾ ਵਾਅਦਾ ਦਿੱਤਾ ਸੀ, ਕਿਸਾਨਾਂ ਦਾ ਕਰਜ਼ਾ ਮਾਫ਼ ਕਰਨ ਦਾ ਵਾਅਦਾ ਕੀਤਾ ਸੀ, ਬੇਰੁਜ਼ਗਾਰੀ ਭੱਤਾ ਦੇਣ ਦਾ ਵਾਅਦਾ ਕੀਤਾ ਸੀ, ਅੱਜ ਜਦ ਪੰਜਾਬ ਜਵਾਬ ਮੰਗ ਰਿਹਾ ਹੈ, ਜਦ ਮੁਲਾਜ਼ਮ ਜਵਾਬ ਮੰਗ ਰਹੇ ਨੇ, ਜਦ ਬੇਰੁਜ਼ਗਾਰ ਜਵਾਬ ਮੰਗ ਰਹੇ ਨੇ, ਅਤੇ ਫਿਰ ਭਾਵੇਂ ਟੀਚਰ ਹੋਏ ਭਾਵੇਂ ਕੋਈ ਹੋਰ ਵਰਗ ਹੋਏ, ਉਹਨਾਂ ਨੂੰ ਜਵਾਬ ਤਾਂ ਕਹਿੰਦਾ ਬਲਕਿ ਡਾਂਗਾਂ ਦੇ ਨਾਲ ਉਹਨਾਂ ਦੀ ਇਹੋ ਜਿਹੀ ਮਾਰਕੁੱਟ ਕੀਤੀ ਜਾਂਦੀ ਹੈ ਕਿ ਆਪਣੀ ETT ਟੀਚਰਾਂ ਬੀਬੀਆਂ ਨੂੰ ਦੇਖ ਲਓ, ਉਹਨਾਂ ਦੇ ਬਾਲ ਪੁੱਟ ਕੇ ਚੁੰਨੀਆਂ ਪੱਟ ਕੇ ਕੀ ਹਾਲ ਕੀਤਾ ਜਾਂਦਾ ਹੈ, ਅਤੇ ਨੌਕਰੀਆਂ ਆਪਦੀ ਕੁਰਸੀ ਬਚਾਉਣ ਵਾਸਤੇ ਜਿਨ੍ਹਾਂ ਦੇ ਕੋਲ ਕਰੋੜਾਂ ਦੇ ਗੱਡੀਆਂ ਚਲਾਉਂਦੇ ਨੇ ਜਿਨ੍ਹਾਂ ਦੇ ਪੁੱਤ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ। ਇਹ ਇਸ ਸਰਕਾਰ ਦੀ ਕਰਪਸ਼ਨ, ਕਾਂਗਰਸ ਅਤੇ ਕਰਪਸ਼ਨ ਇੱਕ ਸਿੱਕੇ ਦੇ ਦੋ ਪਹਿਲੂ। ਤੁਸੀਂ ਪਹਿਲੇ ਦੇਖਿਆ ਕਿ ਇਹਨਾਂ ਨੇ ਹਿੰਦੁਸਤਾਨ ਦੀ ਸਰਕਾਰ ਜਦ UPA 1 ਸੀਗੀ, 1,75,000 ਕਰੋੜਾਂ ਦਾ ਘਪਲਾ, ਅਤੇ ਹੁਣ ਕੈਪਟਨ ਸਾਹਿਬ ਦੇ ਭਾਵੇਂ ਸਕੋਲਰਸ਼ਿਪ ਹੋ ਜਾਏ, ਭਾਵੇਂ ਵੈਕਸੀਨ ਹੋ ਜਾਏ, ਭਾਵੇਂ ਇੱਥੇ ਸ਼ਰਾਬ ਦਾ ਹੋ ਜਾਏ, ਭਾਵੇਂ ਸੈਂਡ ਦਾ ਹੋ ਜਾਏ, ਭਾਵੇਂ ਮਾਈਨਿੰਗ ਦਾ ਹੋ ਜਾਏ, ਹਰ ਚੀਜ਼ 'ਚ ਤੁਸੀਂ ਦੇਖੋ ਕੋਈ ਇਹੋ ਜਿਹਾ ਮਹਿਕਮਾ ਨਹੀਂ ਜਿੱਥੇ ਇਹਨਾਂ ਦੀ ਕਰਪਸ਼ਨ ਨਹੀਂ ਹੈ। ਅਜੇ ਇਹ ਸ਼ੁਰੂਆਤ ਹੈ, ਜਦ ਸਾਡੀ ਸਰਕਾਰ ਆਊਗੀ 100 ਗੁਣਾ ਹੋਰ ਕਰਪਸ਼ਨ ਸਾਹਮਣੇ ਲੈ ਕੇ ਆਵਾਂਗੇ। ਦੇਖੇ ਇੱਕ ਇੱਕ ਅਫਸਰ, ਇੱਕ ਇੱਕ ਮੰਤਰੀ ਨੇ ਜੋ ਕਰਪਸ਼ਨ ਕੀਤੀ ਹੈ, ਉਹ ਵਸੂਲ ਕੇ ਵਿਆਜ ਸਮੇਤ ਭਾਵੇਂ ਇਹਨਾਂ ਦੀ ਨਿਲਾਮੀ ਕਰਨੀ ਪਏ, ਕੁੜਕੀ ਕਰਨੀ ਪਏ, ਕਰਕੇ ਖਜ਼ਾਨੇ ਨੂੰ ਭਰ ਕੇ ਲੋਕਾਂ ਦੀ ਸਹੂਲਤ ਉਹਨਾਂ ਨੂੰ ਵਾਪਸ ਦੇਵਾਂਗੇ। ਰਾਜਾ ਬ੍ਰਿਜ ਦੇ ਮਨਪ੍ਰੀਤ ਬਾਦਲ ਆਪਸ ਦੇ ਵਿੱਚ ਇੱਕ ਦੂਸਰੇ ਤੇ ਮਾਫੀਆ ਦਾ ਦੋਸ਼ ਲਾ ਰਹੇ। ਹਕੀਕਤ ਤਾਂ ਆਹੀ ਹੈਗੀ ਕਿ ਜਿਹੜਾ ਉੱਥੇ ਬਠਿੰਡਾ 'ਚ ਜਿੱਥੇ ਮੈਂ
बठिंडा थर्मल जिहड़ा गुरु साहब दे 500 साला च गुरु नानक साहब जी दे नां दा थर्मल ऐलान बनाया गया सीगा उहदे वास्ते 550 करोड़ रुपए नवीनीकरण वास्ते 2014 च 9 च मैं आप लैके आई सी एज मैंबर ऑफ पार्लीमेंट ते जिहड़ा वित्त मंत्री कहिंदा सीगा कि इत्थे जहाजां दी फैक्टरी ते होंडा दी फैक्टरी ते धुआं निकलूगा ਉਹ ਲਾਣਾ ਤਾਂ ਕੀ ਸੀ ਜ਼ਮੀਨ ਹੜਪਣ ਵਾਸਤੇ ਉਸ ਥਰਮਲ ਨੂੰ ਹੀ ਬੰਦ ਕਰਤਾ ਹਜ਼ਾਰਾਂ ਨੂੰ ਬੇਰੋਜ਼ਗਾਰ ਕਰ ਦਿੱਤਾ ਗਿਆ ਅਤੇ ਜਦ ਜ਼ਮੀਨ ਹੜਪਣ 'ਚ ਅਸੀਂ ਇੱਕ ਨਾਕਾਮ ਕਰਤਾ ਅਤੇ ਫਿਰ ਉੱਥੇ ਨਜਾਇਜ਼ ਮਾਈਨਿੰਗ ਜਿਸ ਤਰ੍ਹਾਂ ਦੀ ਸ਼ੁਰੂ ਹੋਈ ਜਿਹੜਾ ਸਾਡੇ ਸਰੂਪ ਸਿੰਗਲਾ ਜੀ ਨੇ ਜੱਗ ਜ਼ਾਹਿਰ ਕੀਤਾ ਅਤੇ ਕਿਵੇਂ ਜੇ ਸੀ ਬੀ ਦੇ ਨਾਲ ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਅਤੇ ਕੈਪਟਨ ਸਾਹਿਬ ਦੇ ਨੋਟਿਸ 'ਚ ਜਦ ਇਹ ਗੱਲ ਆਪਾਂ ਲੈ ਕੇ ਗਏ ਜਦ ਸਾਰੇ ਪੱਤਰਕਾਰਾਂ ਨੇ ਇੱਕ ਤਾਂ ਪੱਤਰਕਾਰਾਂ ਨੇ ਜਿੰਨੇ ਸਵਾਲ ਪੁੱਛੇ ਉਹਦੇ ਉੱਤੇ ਤਾਂ ਜਿਹੜੇ ਪਰਚੇ ਕੀਤੇ ਗਏ ਨੇ ਲੇਕਿਨ ਟੀਵੀ 'ਚ ਜਦ ਚੱਲਿਆ ਤਾਂ ਇੱਕ ਕਮੇਟੀ ਬਿਠਾਤੀ ਜਿਸ ਕਮੇਟੀ ਨੇ ਅੱਜ ਤਾਈਂ ਕੁਛ ਨਹੀਂ ਕੀਤਾ ਹੈਗਾ ਅਤੇ ਕਲੀਨ ਸ਼ੀਟ ਦਾ ਆਪਾਂ ਇੰਤਜ਼ਾਰ ਕਰ ਰਹੇ ਜਿਹਦੇ ਬਾਅਦ ਆਪਾਂ ਅਗਲੀ ਸਟੈਪ ਕਦਮ ਚੱਕਾਂਗੇ ਸੋ ਭਾਵੇਂ ਨਜਾਇਜ਼ ਸ਼ਰਾਬ ਜਿੱਥੇ ਤੁਹਾਨੂੰ ਪਤਾ ਹੈ ਕਿ ਵਿੱਤ ਮੰਤਰੀ ਦੇ ਖਿਲਾਫ ਜਿਹੜਾ ਉਸ ਟਾਈਮ ਦਾ ਚੀਫ ਸੈਕਟਰੀ ਸੀਗਾ ਜਦ ਪੁੱਛਿਆ ਗਿਆ ਕਿ ਇਸ ਤਰ੍ਹਾਂ ਐਕਸਾਈਜ਼ ਦੀ ਆਮਦਨ ਕਿਉਂ ਘਟੀ ਉਹ ਕਹਿੰਦੇ ਜਦ ਤੁਹਾਡੇ ਵਰਗੇ ਹੀ ਨਜਾਇਜ਼ ਸ਼ਰਾਬ ਵੇਚੀ ਜਾਣਗੇ ਅਤੇ ਫਿਰ ਖਜ਼ਾਨੇ ਵਿੱਚ ਪੈਸੇ ਕਿੱਥੋਂ ਆਉਣਗੇ ਜਦ ਮੰਤਰੀ ਨਜਾਇਜ਼ ਸ਼ਰਾਬ ਵੇਚ ਰਿਹਾ ਸੋ ਇਹਦੇ ਵਿੱਚ ਕੋਈ ਸ਼ੱਕ ਨਹੀਂ ਸਾਰਾ ਖਾਨਦਾਨ ਉਹਨਾਂ ਦਾ ਲੱਗਿਆ ਹੋਇਆ ਜੀਜਾ ਸਾਲਾ ਉੱਥੇ ਰੇੜੀਆਂ ਤੱਕ ਇਹ ਵਸੂਲੀ ਕਰਦੇ ਨੇ ਸੋ ਭਾਵੇਂ ਗੁੰਡੇ ਨਾਲ ਦੇ ਹਲਕੇ ਦੇ ਹੋਣ ਜਾਂ ਬਠਿੰਡੇ ਹਲਕੇ ਦੇ ਹੋਣ ਜਾਂ ਗਿੱਦੜਵੇ ਹਲਕੇ ਦੇ ਹੋਣ ਕਾਂਗਰਸ ਦਾ ਕਿਹੜਾ ਨੇਤਾ ਹੈ ਅੱਜ ਉਹ ਫੜੀ ਗਈ ਹੈ ਕਿ 700 ਕਰੋੜ ਦੀ ਹੈਰੋਇਨ ਫੜੀ ਗਈ ਹੈ ਕਾਂਗਰਸੀ MLA ਨਾਲ ਲਿੰਕੇਜ ਹੈਗੇ ਕਾਂਗਰਸ ਦਾ ਵਰਕਰ ਹੈਗਾ ਸੁਖਬੀਰ ਜੀ ਨੇ ਨਜਾਇਜ਼ ਮੈਨਿੰਗ ਬਿਆਸ 'ਤੇ ਜਿੱਥੇ SSB ਉਹਨਾਂ ਦਾ ਕਾਂਗਰਸ ਦੇ ਮੰਤਰੀ ਦਾ ਰਿਸ਼ਤੇਦਾਰ ਹੈਗਾ ਸ਼ਰੇਆਮ ਕਰਾਇਆ ਸੋ ਇਹ ਪੂਰੀ ਕਾਂਗਰਸ ਭ੍ਰਿਸ਼ਟਾਚਾਰ 'ਚ ਲਿਪਤ ਇਹਨਾਂ ਨੇ ਲੋਕਾਂ ਦੇ ਹੱਕਾਂ ਨੂੰ ਲੁੱਟਿਆ ਹੈਗਾ ਸਾਡੇ 4 ਸਾਲਾਂ ਤੋਂ ਜਿਹਦੇ ਕਰਕੇ ਪੰਜਾਬ ਦੀ ਗਰੀਬੀ ਵਧੀ ਹੈ ਅਤੇ ਪੰਜਾਬ ਦੇ ਉੱਤੇ ਲੋਕਾਂ ਦਾ ਉਹਨਾਂ ਦਾ ਬੋਝ ਵਧਿਆ।